التماس دعا برے حجت خدا امام زمان علیہ الصلوۃ والسلام ماشاء اللہ لا حول ولا قوۃ الا باللہ العلی العظیم بسم اللہ الرحمن الرحیم اللہم کن لولیک الحجت ابن الحسن علیہ السلام صلواتک علیہ وعلا ابائی فی حاضر سات وفی کل سات من سات لیل و نہار ولیا و حافظا و قیدا و ناصرا و دلیلا وَإِنَّ حَتَّى تُسْكِنَهُ أَرْزَقَ طَوْعًا وَتُمَتِّعَهُ فِيهَا طَوِيلًا بسم اللہ الرحمن الرحیم یا صاحب الزمان ندرکنا ولا تحلکنا بحق جدت کا سیدہ فاطمت بسم اللہ الرحمن الرحیم یا کاشف الکرب عن وجہ الحسین علیہ السلام اکشف کربی و کرب المومنین بحق اخیک الحسین علیہ السلام یا باب الحوائج یا حجاب ام المصائب ادرکنی فی سبیل اللہ اللہ عبادت قبول فرما تمام مومنین دی حاضری قبول فرما تمام ذاکرین دی حفاظت فرما چودان دے منن والان دی حفاظت فرما جتنیاں نیک دعائیں ہن مالک پوریاں فرما سیدہ دا صدقہ میرے مالک ترس فرما ذکر حسین دا صدقہ ترس فرما بانیان دا خرچ قبول فرما اچھا بات بیمار کربلا دا صدقہ بیمار مدینہ دا صدقہ کائنات جتنے مریض ان مالک صحت عطا فرما بالخصوص جنہ واسطے حکم دینے پہن مالک انہوں کو شفا کلی عطا فرما سیدہ دا صدقہ شالہ کوئی مومن دکھا نہ ہو کیولا شاہ صاحب تکلیف ہے مالک صحت عطا فرما کو گھاری تکلیف ہے مالک مہربانی فرما ہن سارے مل کے آمینہ کو بانی مجلس دے خرچ قبول فرما بانی مجلس دے مرحومین دے درجات بلند فرما صغیرہ و کبیرہ گناہ معاف فرما جتنی نیک دعائیں ہن پوریاں فرما کوئی آمن والے دکھن تے ذکر دا صدقہ دور کر دے میرے مالک لکھاں تے کروڑاں دی ہک دعا ہے وارث دا ظہور فرما زیارت دے قابل بنا زیارت و مشرف فرما دعائیں دی قبولیت واسطے صلوات پڑھو سارے حضرات مولا دے ڈھیر سارے مدار تشریف فرمائیں جناب سلسلہ جاری ہو ساری رونے سارا دی انشاءاللہ چپ کرو آیا تھوڑی جی خدا کوئی نہ کھانا کو توجہ ہے چلو میں اسے لفظ سامنے آگے این دے ہوتی میں کچھ ترہ چاری میں لفظ آکے ہوتی ایک جملہ مسائب میں پڑھنا ہر چیز بسم اللہ جی ہر چیز دی امید بندن تے نہ رکھو جی میں علین دے بیٹھے این سمجھتا تھا پیان بھئی بندن تے امید نہ رکھو بلکہ فرمان سامنے آگے چلو میں فرمان تو یہ میں سمجھو آغاز ہو ویسی میرے مولا فرمائے خوشی دی زندگی گزارنا چاہنے تنڈو گالی تے عمل کر سوکھی زندگی آسان زندگی خوشی دی زندگی گزارنی بھی دساون علی حجت خدا ہے پانی کو بھا لگ سکتی ہے امام دا کول غلط نہیں ہو سکتا جڑا امام کو غلط آکھے وہ غلط ابن غلط ہے کوئی سن دے پہ ہو یا نہیں جی میں نے مولا پہ فرمائے دو گالی تے عمل کر تے خوشی دی زندگی گزار مولا او کیڑی ہیں صحیح فرمائے ہیک تا گلا کہیں تا نہ کیتا کر یہ بھی سوال ہے گلے آلے بہوں خراب تھے دے سے اچھا گلے آلے جڑے ہوندے وہ شودہ کمزور ہوندے تو پتہ ہی گل دا بندے تے خام خواہ کوڑی جو اندن گلے کرنا لیتے اندے تے نہ کاوڑے کرو گلے اللہ کمزور ہوں دے ان دے چھے یہ طاقت کوئی نہیں ہوں دی جو موہ تے گال کرے وہ کانڈ پیچھو شو دا اکیتی راندے والا طاقت ہوں دی ہوں دی کونی جی توجہ ہے نا سہیں جی بسم اللہ اچھا وقت وہ پھاسی ہوئے دے ہون توک پتہ بھی موبائل زیادہ تر تا گلے واسطے استعمال تھی دے جی اے جی تھوڑا گلہ بیٹھے کریں دے تے نال ہولڈ کر کے سنا دیتا جی اتو سا خود سنو سہیں آدھر نا سے آخر گلے کرن اللہ پھاس ویندے
ਵਾ ਜਦੋਂ ਫਸ ਗਿਆ ਚਾਰ ਬੰਦੇ ਇਕੱਠੇ ਥੀ ਗਏ ਵਾ ਤੂੰ ਕੋਈ ਯਾਦ ਤੱਕ ਕੂੜੀ ਕਸਮ ਚਾਵਣੀ ਪਾਉਂਦੀ ਹੈ ਬਈ ਕਹੇ ਤਰੀਕੇ ਮੈਂ ਵਿੱਚੋਂ ਨਿਕਲ ਵਾਂ ਤਾਂ ਵਾ ਟੈਨਸ਼ਨ ਹੀ ਟੈਨਸ਼ਨ ਹੈ ਨਾ ਤੇ ਅਗਰ ਸੱਚ ਬੋਲਣੀ ਤੇ ਕਹਿਣ ਦਾ ਗਿੱਲਾ ਨਹੀਂ ਵੀ ਕਰਨਾ ਤਾਂ ਵੱਤ ਜ਼ਾਹਿਰ ਤਾਂ ਕੀ ਤਕਲੀਫ ਹੋਣੀ ਵੱਤ ਖੁਸ਼ੀ ਹੈ ਇੱਕ ਤਾਂ ਕਹਿਣ ਦਾ ਗਿੱਲਾ ਨਾ ਕਰੇ ਅਗੋ ਮੈਨੂੰ ਮੌਲਾ ਪਾ ਫਰਮਾਉਂਦੇ ਨੇ ਨੰਬਰ 2 ਕਹੇ ਤੇ ਉਮੀਦ ਨਾ ਰੱਖੇ 14 ਦੇ ਸਿਵਾ ਉਮੀਦ ਰੱਖਣੀ ਹੈ ਤਾਂ 14 ਤੇ ਰੱਖ ਕੀ ਖਿਆਲ ਹੈ ਗਿੱਲਾ ਨਾ ਕਰੇ ਉਮੀਦ ਕਹਿ ਤੇ ਨਾ ਰੱਖੇ 14 ਦੇ ਸੀ ਉਹਨਾਂ ਤੇ ਉਮੀਦ ਰੱਖ ਜਿਹੜੇ ਤੇਰੀਆਂ ਉਮੀਦਾਂ ਪੂਰੀਆਂ ਕਰ ਇਹ ਮੁਜ਼ਾਕਰੀਨ ਦੀ ਆਵਾਜ਼ ਦੀ ਵਜ੍ਹਾ ਤੋਂ ਮੈਂ ਗੱਲ ਸ਼ੁਰੂ ਕਰ ਦਿੱਤੀ ਉਹ ਰੋਲਾ ਪਿਆ ਪਿਆ ਤੇ ਮੈਂ ਆਖਿਆ ਇਸੇ ਮੌਜੂ ਤੇ ਮਜਲਿਸ ਪਾੜੇ ਵਾਂਗੇ ਤਵਜੋ ਹੈ ਇਹ ਵਕਤ ਅਸਾਂ ਨਿਭਾਈ ਖੜੇ ਹਾਂ ਜੀ ਮੈਂ ਕੋਈ ਯਾਦ ਹੈ ਆਪਣੇ ਇਲਾਕੇ ਦੇ ਮੈਂ 8-8 ਘੰਟੇ 9-9 ਘੰਟੇ ਮੈਂਬਰ ਤੇ ਬੈਠਾ ਰਿਹਾ ਔਰ ਵਾਲਾ ਸ਼ਾਹ ਮਿਲੇ ਆ ਦੇਣ ਹੁਣ ਕੋਈ ਤੇਰਾ ਵੇਲਾ ਪੜਨ ਦਾ ਬਾ ਹੁਣ ਲੱਗਾ ਵਾ ਤੂੰ ਕੋਈ ਸੁਣਦੇ ਪਏ ਜਾਂ ਨਹੀਂ ਇਵੇਂ ਹੁੰਦੇ ਜਾਂ ਨਹੀਂ ਚਲੋ ਇੱਕ ਫਰਮਾਨ ਤੁਹਾਡੇ ਵਾਸਤੇ ਵੀ ਪੜਦਾ ਪਿਆ ਇਹ ਜਿਹੜੇ ਪਿੱਛਾ ਬੈਠੇ ਹੋਏ ਤੁਹਾਡੇ ਸਮੇਂ ਤੇ ਮੁਮਨੀਨ ਦਾ ਮੇਰੇ ਮੌਲਾ ਫਰਮਾਉਂਦੇ ਹਰ ਦੁੱਖ ਦੇ ਬਾਅਦ ਖੁਸ਼ੀ ਆਉਂਦੀ ਹੈ ਸੂਰੇ ਰਹਿਮਾਨ ਦੇ ਵਿੱਚ ਅੱਲਾਹ ਤਾਲਾ ਫਰਮਾਉਂਦੇ ਮੇਰੀਆਂ ਚੰਦ ਨੇਮਤਾਂ ਹਨ ਉਹ ਨੇਮਤਾਂ ਗਿਣੋ ਤਾਂ ਉਹ ਬੰਦਾ ਹੈਰਾਨ ਥੀਂਦਾ ਮਾਲਿਕ ਫਰਮਾਉਂਦੇ ਮੇਰੀ ਨੇਮਤ ਤੇ ਮੈਂ ਦਾਣੇ ਚ ਕੀੜਾ ਪੈਦਾ ਕਰ ਦਿੰਦਾ ਇਹ ਨੇਮਤ ਦਾਣੇ ਦੇ ਵਿੱਚ ਮੈਂ ਕੀੜਾ ਪੈਦਾ ਅੱਲਾ ਸਹੀ ਇਹ ਕਿਹੜੀ ਨੇਮਤ ਹੈ ਮਾਲਿਕ ਫਰਮਾਇਆ ਕੀੜਾ ਪੈਦਾ ਨਾ ਥੀ ਵਿਆ ਨਾ ਤਾਂ ਵਤ ਲੋਕ ਜ਼ਮੀਨਦਾਰ ਕਣਕ ਸਾਂਭ ਕੇ ਚ ਰੱਖੇ ਨਾ ਗਰੀਬ ਭੁੱਖ ਕੁੱਲ ਮਰ ਵਿੰਨੇ ਨਾ ਇਹ ਡਰ ਤੂੰ ਵੇ ਛੁਣੇ ਨਾ ਜੋ ਕੋਈ ਸੁਣਦੇ ਪਏ ਵੇ ਜਾਣ ਵੇ ਸੁਣਦੇ ਮੇਰੀ ਦੂਜੀ ਨੇਮਤ ਮਈਅਤ ਦੇ ਵਿੱਚ ਬਦਬੂ ਪੈਦਾ ਕਰ ਲੈਂਦੇ ਇਹੀ ਮੇਰੀ ਨੇਮਤ ਹੈ ਅੱਲਾ ਸੀ ਉਹ ਕਿਵੇਂ ਮਾਲਿਕ ਫਰਮਾਇਆ ਅਗਰ ਇਹ ਨਾ ਹੋਵੇ ਹਾਂ ਨਾ ਤਾਂ ਲੋਕ ਆਪਣੇ ਪਿਆਰਾਂ ਕੋ ਦਫਨ ਨਾ ਕਰੇ ਤ੍ਰੀਜੀ ਨੇਮਤ ਦੱਸਾਂ ਸੂਰੇ ਰਹਿਮਾਨ ਵਿੱਚ ਮਾਲਿਕ ਫਰਮਾਇਆ ਤ੍ਰੀਜੀ ਨੇਮਤ ਇਹ ਹਰ ਮੁਸੀਬਤ ਦੇ ਬਾਅਦ ਖੁਸ਼ੀ ਦੇਣਾ ਹਰ ਦੁੱਖ ਦੇ ਬਾਅਦ ਸੁੱਖ ਹੁੰਦੇ ਜਿਤਨੇ ਕੋਈ ਜ਼ਾਕਰ ਉਹ ਕੱਲ ਤੱਕ ਅਸ਼ੇ ਕੋ ਨਸਤੇ ਅੱਜ ਤੱਕ ਕਿੱਥੋਂ ਗਿਆ ਵਧਿਆ ਜੀ ਤੂੰ ਉਹਦੇ ਕੋਲ ਤਾਂ ਪੁੱਛ ਰੇ ਖਾਉਂਦੇ ਨਾਲ ਥਈ ਕੇ ਇਹ ਤਾਂ ਤੈਕੂ ਲੱਗਦਾ ਨਾ ਜੋ ਕੱਲ ਨਹੀਂ ਹੈ ਤਾਂ ਅੱਜ ਹੀ ਹੈ ਇਹ ਤੈਕੂ ਸਿਰਫ ਕੱਲ ਅੱਜ ਦਾ ਪਤਾ ਲੱਗਦਾ ਪਿਆ ਉਹ ਕੋਲ ਪੁੱਛ ਤਾਂ ਸਹੀ ਉਹ ਤੈਕੂ ਦੱਸਿਆ ਸੀ ਮੈਂ ਕਿੱਥਾਂ ਕਿੱਥਾਂ ਰੁੱਲਾਂ ਜਿੱਦਾਂ ਵੀ ਕੋਈ ਸ਼ਾ ਮਿਲਦੀ ਹੈ ਉਹਦੇ ਪਾਸੇ ਪਰਦਾ ਪਹਿਲੇ ਤਕਲੀਫ ਹੈ ਜਿਹੜੇ ਚੁੱਪ ਕਰ ਗਏ ਪੱਕੀ ਚੁੱਪ ਚ ਕਰੋ ਮੈਂ ਕੋਈ ਮਨਵਾਵਣਾ ਤਾਂ ਨਹੀਂ ਤੁਹਾਡੇ ਕੋਲ ਮੈਂ ਤਾਂ ਸਿਰਫ ਦਸਾਵਣਾ ਇਮਾਮ ਦਾ ਫਰਮਾਨ ਹੈ ਨਾ ਮੇਰਾ ਮੌਲਾ ਪੈ ਫਰਮਾਉਂਦੇ ਬਖਤ ਦੁੱਖਾਂ ਨਾਲ ਤੋਲ ਕੇ ਗਿਣਨਾ ਪਾਉਂਦਾ ਹੈ ਜਿਤਨਾ ਬਖਤ ਉਤਨੇ ਦੁੱਖ ਜਿਤਨੇ ਦੁੱਖ ਵਧਦੇ ਵੈਸੇ ਉਤਨਾ ਬਖਤ ਵਧਦਾ ਵੈਸੇ ਬਖਤ ਵਾਲਾ ਬੰਦਾ ਤਾਂ ਵੈਸੇ ਔਖਾ ਹੈ ਇੱਥੇ ਹੀ ਔਖਾ ਹੈ ਅੱਗੇ ਹੀ ਔਖਾ ਹੈ ਮੈਂ ਤਾਂ ਜਿਹੜੇ ਕੁਝ ਬਖਤ ਡਿੱਠੇ ਜਾਂਦਾ ਬਖਤ ਵੱਧ ਵੈਂਦੇ ਉਹਦਾ ਰਿਸਕ ਘੱਟ ਵੈਂਦੇ ਰੋਟੀ ਖਾਵਣ ਵਾਲੀ ਖੁਰਾਕ ਬਖਤ ਇਵੇਂ ਆਇਆ ਤੇ ਪਹਿਲੇ ਪਹਿਲੇ ਡਾਕਟਰ ਆਖੇ ਵੀ ਮਿੱਠਾ ਛੋੜ ਦਿਓ ਇਹ ਬਖਤ ਦੀ ਪਹਿਲੀ ਸੀੜੀ ਸੀ ਭਲਾ ਚੋਖਾ ਬਖਤ ਲਗਾਓ ਕਿ ਨਮਕ ਹੀ ਨਾ ਖਾਓ ਹੁਣ ਮਿੱਠਾ ਤੇ ਨਮਕ ਤਾਂ ਕਟੀਜ ਗਿਆ ਬਾਕੀ ਕੇਸ਼ ਬੱਚੇ ਜੀ ਮੈਂ ਦੇਦਾ ਪਿਆ ਮੀ ਹੋ ਇਹ ਕਾਇਨਾਤ ਦਾ ਸਭ ਤੋਂ ਵੱਡਾ ਅਮੀਰ ਤ੍ਰੀਜੇ ਨੰਬਰ ਦਾ ਅਮੀਰ ਹੈ ਪੂਰੀ ਕਾਇਨਾਤ ਵਿੱਚ ਤੇ ਉਹਦੀ ਗਿਜ਼ਾ ਹੈ ਖੀਰੇ ਉਹ ਬਈ ਕਸ਼ ਖਾ ਹੀ ਨਹੀਂ ਸਕਦਾ ਉਹ ਕੋ ਕਰੋੜਾਂ ਅਰਬਾਂ ਖਰਬਾਂ ਦਾ ਕਿਹੜਾ ਫਾਇਦਾ ਜਿਹੜਾ ਖਾ ਹੀ ਨਹੀਂ ਸਕਦਾ ਅਮੀਰ ਤਾਂ ਉਹ ਹੈ ਜਿਹੜਾ ਹਰ ਸ਼ੈ ਖਾਂਦਾ ਹੈ ਨਸੀਬ ਜੇ ਇਸ ਦਾ ਨਸੀਬ ਦੇਖੋ ਮੈਂ ਤੁਹਾਨੂੰ ਆਖਾਂ ਕੁਝ ਨਹੀਂ ਜੋ ਬਈ ਇਕੱਠੇ ਥੀ ਬਹੁ ਜਾ ਜਿੱਥਾਂ ਬੈਠੇ ਕਿਉਂਕਿ ਮੈਂ ਹੁਣੇ ਨਾਲ ਨਾ ਵਿਗਾੜ ਖੜੋ ਜੋ ਤੂੰ ਖਮਸੇ ਆਏ ਖੜੇ ਹਾਂ ਤੇ ਉਹ ਹਾਂ ਚਵੀ ਤੋਂ 28 ਤੱਕ ਚਵੀ ਤੋਂ 28 ਸ਼ਾਹ ਨਜਫ ਚਵੀ ਤੋਂ ਹਾਂ ਚਵੀ ਤੋਂ 28 ਹਾਂ ਇਨਸ਼ਾਅੱਲਾ ਕੱਲ੍ਹ ਤੋਂ ਸ਼ੁਰੂ ਹੈ ਇਵੇਂ ਸਮਝੋ ਇਹ 6ਵੀਂ ਮਜਲਿਸ ਵਿੱਚ ਰਲ ਗਏ ਹਾਂ ਬਹਰਹਾਲ ਮੌਲਾ ਖੈਰ ਕਰੇ ਇਨਸ਼ਾਅੱਲਾ ਤੇ
غیور بھائی کل میں مشورہ کیتے انہوں میں پنج دہاڑے جڑا میرا موضوع ہو سی میں محترم تے گفتگو کرنا پنج مجلس وچ میں محترم تے احترام تے بولنا جی. کوئی سن دے پیو جو نہیں ذاکر ہوندے تے لکیر دے فقیر ان چلو بھائی اوہ لکیر کو ٹرے سویں اگا کوئی سن دے پیو جو نہیں اے میں تو کو موضوع کل تو پہلے دس دیتا بھائی پنج دہاڑے میں محترم تے عرض کرنا بھی محترم جی بسم اللہ توجہ ہے نا بابا جے بندے دی نگاہ میرے پاس وقت دکھاں دا نام ہے کئی بندے گل سنن واسطے اوکھے بیٹھے ہوندے یہ سمجھے تے وقت والے بڑے سوکھے بندے مولا دی قسم ہے وقت والا اوکھا ودا ہوندا ہے میرے مولا فرماندے غربت نعمت ہے چلو تھوڑے چہرے دیکھ کے میں فرمان دو اترا سنن دا پیو میرے مولا فرماندے غربت نعمت ہے صحیح فرمائیں ایک تو یہ ہے بھائی غریب دا سفر بہت تھوڑا ہوندا ہے ایویں او غریب آدمی جڑدا ودا یار بکھر وجنا ہائی اج کوئی چھواں ستواں نہیں ہے سوچیں دے ودے بھی ونجو دیکھن اے غریب ہے جڑا بکھر ہفتہ سوچیں دے بھی ونیا تے امیر ساں کو اللہ چار پیسے دتن جی یہ جڑے اگلی رات میں ملتان وچ والا با میں کو پتہ تے اللہ کو پتہ دون دی پھس گئے ہیں تے وقت اے بخت جی پولا کوتھیں ولا کے سام پے ہیں ولا گا نہیں وینا مولا ہر کو محفوظ رکھے سی امیر دا سفر زیادہ ہے وقت اگا امیر دا حساب زیادہ ہے او جڑے چپ بیٹھے ہو یار تے کو 100 دیتا اس دا حساب 100 دے تے جے کو کروڑ دیتا تے حساب کروڑ دینا واہ واہ ماشاءاللہ واہ 100 والا 100 کھائی یا کروڑ والا میرے امام دا فرمان ہے میرے مولا پہ فرماندے نا کہ امیر کول غریب 500 سال پہلے جنت وچ ویسے واہ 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 سن دے پاؤ جا نہیں ہاں کیوں کو دا حساب گھٹ ہے اور امی غریب دے واجبات گھٹن تیرے کول نہ پوچھی سی بھی نال والا بھکھا پہ یا نہیں میرے کول پوچھی سی تیرے جو آپ جو گئے نا تیرے کول کیوں پوچھو آدھے لینا جڑیوں پوچھنی ہوں پوچھنی ہیں بولو باقی تو ساں پوچھنی ہیں تے پوچھن والے گالی پوچھیاں کرو ایویں ہے نا تے اے تا چھوٹے بال کو پتہ تے مولوی تک لگا وائیں تو تک ایمی آکسی جو میں کھڑا دے اصول فروہن 15 اے دہا دا پچھنے تے 5 دا نیوی پچھنے نراز تھی گئے اے مولوی کولو 5 دا نیوی پچھنا فروہ دا پچھنے اے اصول اول توحید مطا کہ مولوی دے سر تے اکھنا میں اللہ ہے کی کونی اے مولوی علی گالی نہیں بھائی تے مننا ہے وتا کوئی بحث نہیں کرنی جو کی ہو جی ہے او ای کیوں ہے تے ای کیوں نہیں ای ای کیتے تے فارے بتا ہے مننا ہے اللہ ہے مننا ہی تے کہے کول پوچھنے نہیں وی اللہ ہے توحید دو جی عدل اللہ ہے او عادل ہے جتنے مولا دے مدہ بیٹھے تھے جی ہوں تھوک باہنا پی گئے تو پٹن پی گئے ایویں تو کنے بیٹھے رہو پورے جلسے تے تھوڑے کول 4-5 جا کر پڑھ ونجن جڑا تھوڑا 7ویں جہاں تے نمبر آوے چپ کر کے نوکری دے تیں جڑی مجلس کہندی ہوے تو میں حسین دا ذاکر ہی نہ ہاں تے اٹھی کے آکھے نہ بھائی اساں ذاکر نہیں اساں بے دعوتے ہیں اساں کوئی ایویں آئے ودے وت ہر شے ضائع کر کھڑ سن اے بطول دے پتر تے یقین رکھ کے پڑھ تا صحیح وت عزت دیکھ اپنی جو کتنی تھی دی سٹیج سیکٹری تے یقین ہووے تے شبیر علیہ السلام تے نہ ہووے کوئی سن دے پاؤ یا نہیں بانی تے یقین ہووے تے 14 تے نہ ہووے انہاں تے یقین رکھ گل میری یاد ہے یا بھول گئی ہے اول توحید اللہ ہے دوجی عدل اللہ ہے عادل ہے عادل ہے تو یقین کرنا وہ عادل جو ہے کوئی اتھاؤں دا بندہ کوئی تھوڑا جہاں سچا ہوئے تو سارے یقین کر گئے دیو یہ چاہ کے تو سمن ویسن
ਇੱਥੋਂ ਦੇ ਬੰਦੇ ਤੇ ਯਕੀਨ ਕਰੇਂਦਾ ਅਲੀ ਦੇ ਅੱਲਾ ਤੇ ਯਕੀਨ ਨਹੀਂ ਕਰੇਂਦਾ ਮਿਹਰਬਾਨੀ ਅਲੀ ਦੇ ਅੱਲਾ ਤੇ ਭਰੋਸਾ ਰੱਖ ਅੱਲਾ ਤੇ ਯਕੀਨ ਰੱਖ ਇਹ ਵਤ ਮੈਂ ਕੋ ਮੌਲਾ ਦੇ ਪਾਕ ਅਲਮ ਦੀ ਕਸਮ ਹੈ ਤੇਰਾ ਖਾਲਿਕ ਨਾਲ ਰਾਬਤਾ ਹੈ ਤਾਂ ਮਖਲੂਕ ਤਾਂ ਤੇਰੇ ਨਾਲ ਹੈ ਲੇਕਿਨ ਬੰਦੇ ਸਹੀ ਡਾਇਰੈਕਟ ਆਧਨ ਬੇ ਅਸਾਂ ਮਖਲੂਕ ਤੇ ਹਾਵੀ ਥੀ ਹੋਜੋ ਤੇ ਅੱਲਾ ਕੋ ਛੋੜੋ ਇਵੇਂ ਨਹੀਂ ਥੀ ਸਕਦਾ ਪਹਿਲੇ ਅੱਲਾ ਨਾਲ ਰਾਬਤਾ ਤੇ ਬਾਅਦ ਵਿੱਚ ਮਖਲੂਕ ਤੇਰੇ ਨਾਲ ਅੱਲਾ ਤੇਰੇ ਹੱਕ ਹੀ ਤਾਂ ਤੂੰ ਤਾਂ ਉਥਾਂ ਤੇ ਅੱਲਾ ਨਾ ਕਰੇ ਤੇ ਵੱਧ ਕਦੇ ਅੱਲਾ ਨਾਲ ਰਾਬਤਾ ਟੁੱਟ ਗਈ ਹੈ ਉਹ ਮਖਲੂਕ ਉਸੇ ਹਾਥੀ ਨਾ ਗਿਣਸੀ ਸੁਣਦੇ ਪਏ ਹੋ ਨਿੰਦਰੋ ਮੈਂ ਤੁਹਾਡੇ ਚਿਹਰੇ ਨੂੰ ਦੇਖੇ ਥੋੜੇ ਲੰਬਾ ਥੀਂਦਾ ਪਈ ਇਤਨਾ ਪੜ੍ਹਨਾ ਮੈਂ ਨਹੀਂ ਤਵੱਜੋ ਹੈ ਜਾਂ ਨਹੀਂ ਜੈ ਬੰਦੇ ਦੀ ਨਿਗਾਹ ਮੇਰੇ ਪਾਸੇ ਭਰੋਸਾ ਅੱਲਾ ਤੇ ਰੱਖ ਜਿਹੜਾ ਸ਼ਾਹ ਰੱਗ ਦੇ ਜ਼ਿਆਦਾ ਕਰੀਬ ਅਵਲ ਤੋਹੀਦ ਦੂਜੀ ਅਦਲ ਅੱਲਾ ਹੀ ਉਹ ਆਦਿਲ ਹੈ ਮੈਂ ਕੁਮੌਲਾ ਦੀ ਕਸਮ ਤੂੰ ਹੀ ਸਿਰਫ ਅਦਲ ਤੇ ਯਕੀਨ ਚ ਕਰ ਤੇਰੇ ਇੱਕ ਇੱਕ ਮੋੜ ਦਾ ਅਦਲ ਨਾ ਥੀਵੇ ਮੈਂ ਹੁਸੈਨ ਦਾ ਜ਼ਿਕਰ ਹੀ ਨਹੀਂ ਇਥਾਈ ਤੱਕ ਕੋ ਕਹਿ ਬੇਗੁਨਾਹ ਧਿੱਕਾ ਚ ਦਿੱਤਾ ਹੈ ਅਗਲੇ ਮੋੜ ਤੇ ਹੁੰਦਾ ਤੱਕ ਬਦਲਾ ਨਾ ਮਿਲੇ ਮੈਂ ਸ਼ਬੀਰ ਦਾ ਜ਼ਿਕਰ ਹੀ ਨਹੀਂ ਲੇਕਿਨ ਇਹਦੇ ਚ ਬਰਦਾਸ਼ਤ ਚਾਹੀਦੀ ਹੈ ਹੌਸਲਾ ਤਾਂ ਕਰ ਵੀਡੀਓ ਹੁੰਦੀ ਹੈ ਬੰਦਾ ਢੇਰ ਸਾਰੀ ਗੱਲ ਹੀ ਨਹੀਂ ਕਰੇਂਦਾ ਕਿ ਸੁਣਦੇ ਪਿਓ ਜਾਂ ਨਹੀਂ ਮੈਂ ਤਾਂ ਢੇਰ ਇਹਤਿਆਤ ਕਰੇਂਦਾ ਸੀ ਮੈਂ ਸਿਰਫ ਇਤਨਾ ਵੀ ਸਖਤੀ ਨਾਲ ਕਢਾ ਨਹੀਂ ਆ ਕਿ ਬਈ ਇਹ ਫਲਾਣੇ ਤੇ ਸਿੱਧਾ ਥੀ ਬੈਠੇ ਕੋਸ਼ਿਸ਼ ਕਰੇ ਨਾ ਬਈ ਕਿਉਂਕਿ ਵੱਤ ਇਹ ਪਤਾ ਨਹੀਂ ਕਿੱਥਾਂ ਤੱਕ ਗੱਲ ਪਹੁੰਚ ਪੈਂਦੀ ਤਵੱਜੋ ਹੈ ਸਹੀ ਅੱਲਾਹ ਉਹ ਆਦਿਲ ਹੈ ਅਵਲ ਤੋਹੀਦ ਦੂਜੀ ਅਦਲ ਇਵੇਂ ਅੱਲਾਹ ਉਹ ਆਦਿਲ ਹੈ ਦੂ ਗੱਲ ਇੱਥੇ ਮੁੱਕ ਗਈਆਂ ਇਵੇਂ ਤ੍ਰੀਜੀ ਨਬੂਵਤ ਚੌਥੀ ਇਮਾਮਤ ਪੰਜਵੀਂ ਕਿਆਮਤ ਅੱਲਾਹ ਉਹ ਆਦਿਲ ਹੈ ਅੱਲਾਹ ਉਹ ਆਦਿਲ ਹੈ ਇਹ ਅੱਲਾਹ ਤੇ ਅਦਲ ਦਾ ਨਹੀਂ ਪੁੱਛਣਾ ਕਹਿ ਮੌਲਵੀ ਕੋਲ ਅਗੂਏ ਨਬੂਵਤ ਨਬੂਵਤ ਦਾ ਕਹਿ ਮੌਲਵੀ ਕੋਲ ਨਹੀਂ ਪੁੱਛਣਾ ਜਦੋਂ ਨਬੂਵਤ ਦਾ ਨਹੀਂ ਪੁੱਛਣਾ ਇਮਾਮਤ ਦਾ ਕਿਉਂ ਪੁੱਛਣਾ ਇਮਾਮਤ ਨਹੀਂ ਪੁੱਛਣਾ ਉਹ ਭਾਈ ਅਸੂਲ ਹੈ ਨਾ ਬਾਬਾ ਮੈਂ ਗਲਤ ਆਦਾ ਖੜਾ ਤਾਂ ਕਹਿ ਕੋਲ ਪੁੱਛ ਗਿਨੇ ਨਾ ਤੂੰ ਅਵਲ ਤੋਹੀਦ ਅੱਲਾ ਨਹੀਂ ਪੁੱਛਣਾ ਆਦਿਲ ਹੈ ਨਹੀਂ ਪੁੱਛਣਾ ਉਹ ਆਦਿਲ ਹੈ ਯਕੀਨ ਕਰਨਾ ਹੈ ਉਹਦੇ ਨਬੂਵਤ ਦਾ ਕਹਿ ਕੋਲ ਨਹੀਂ ਪੁੱਛਣਾ ਇਮਾਮਤ ਦਾ ਕਹਿ ਕੋਲ ਨਹੀਂ ਪੁੱਛਣਾ ਇਹਨਾਂ ਕੋ ਸਿਰਫ ਮੰਨਣਾ ਹੈ ਮਾਲਕ ਫਰਮਾਏ ਮੈਂ ਅੱਲਾ ਹਾਂ ਤੇ ਆਦਿਲ ਹਾਂ ਉਹਦੇ ਬਾਅਦ ਨਬੂਵਤ ਤੇ ਇਮਾਮਤ ਇਹਨਾਂ ਦੇ ਵਿੱਚ ਅਗਰ ਕੋਈ ਗੜਬੜ ਕੀਤੀ ਤੋਈ ਤਾਗੂ ਹੈ ਕਿਆਮਤ ਆਸੇ ਜੋ ਸਹੀ ਜੀ ਮਿਹਰਬਾਨ ਮਿਹਰਬਾਨ ਜਨਾਬ ਕੋ ਸੁਣਦੇ ਪਿਓ ਜਾਂ ਨਹੀਂ ਸ਼ੁਕਰ ਅਦਾ ਕੀਤਾ ਕਰ ਅੱਲਾ ਦਾ ਔਰ 14 ਦੇ ਮੰਨਣ ਵਾਲੇ ਤੁਸਾਂ ਜ਼ਿਆਦਾ ਸ਼ੁਕਰ ਅਦਾ ਕੀਤਾ ਮੈਂ ਇੱਕ ਜੁਮਲਾ ਮੌਲਾ ਦੀ ਕਸਮ ਮੈਂ ਪਤਾ ਨਹੀਂ ਕਿਤਨਾ ਰੋਣਾ ਹੈ ਰੋਵਣ ਦੇ ਹੁੰਦੇ ਕੋਈ ਜੁਮਲੇ ਬਾਜ਼ ਔਕਾਤ ਉਹ ਐਸੇ ਐਂਗਲ 'ਚ ਆ ਵੈਂਦਾ ਨਾ ਜੋ ਬੰਦਾ ਵੱਧ ਪਤਾ ਨਹੀਂ ਕਿਤਨੀ ਦੇਰ ਰੋਂਦਾ ਰਹਿੰਦਾ ਹੈ ਜੁਮਲੇ ਬਾਜ਼ ਔਕਾਤ ਰੋਵਣ ਵਾਲੇ ਹੁੰਦੇ ਕੋਈ ਨਹੀਂ ਬਸ ਐਸੇ ਰੰਗ 'ਚ ਆ ਵੈਂਦਾ ਨਾ ਜੋ ਅੱਲਾ ਤਾਲਾ ਫੇ ਫਰਮਾਂਦੇ ਮੂਸਾ ਅਲੈਹਿ ਸਲਾਮ ਕੋ ਕੋਹ ਤੋੜ ਤੇ ਤੂੰ ਸ਼ੁਕਰਾਨੇ ਵਧਾ ਮੈਂ ਨੇਮਤਾਂ ਵਧਾਇ ਸਾਂ ਉਹ ਮੂਸਾ ਅਲੈਹਿ ਸਲਾਮ ਕੋ ਏਡਾ ਵੱਡਾ ਜੁਮਲਾ ਇਨਕਸਾਰੀ ਦਾ ਆਖ ਦਿੱਤਾ ਨਾ ਤੂੰ ਸ਼ੁਕਰੀਆ ਅਦਾ ਕਰੇ ਸੀ ਤੇ ਮੈਂ ਨੇਮਤਾਂ ਵਧਾਇ ਸਾਂ ਮੂਸਾ ਅਲੈਹਿ ਸਲਾਮ ਵਾਲੇ ਸਾਂ ਮੈਂ ਕਿਹੜੇ ਸ਼ੁਕਰੀਆ ਅਦਾ ਕਰ ਰਹੀ ਸਹੀ ਤਾਂ ਉਹ ਜ਼ਬਾਨ ਨਾਲ ਕਰੇ ਸਾਂ ਜਿਹੜੀ ਦਿੱਤੀ ਤਾਂ ਇਹ ਅੱਲਾਹ ਅਕਬਰ ਜਿਹੜੀ ਜ਼ਬਾਨ ਦਿੱਤੀ ਹੋਈ ਤੇਰੀ ਏ ਅਗਰ ਮੈਂ ਉਹਦੇ ਨਾਲ ਸ਼ੁਕਰੀਆ ਅਦਾ ਕਰਾਂ ਤਾਂ ਮੈਂ ਕਿਆ ਕੀਤਾ ਹੈ ਕੋਈ ਸੁਣਦੇ ਪਏ ਹੋ ਜਾਂ ਨਹੀਂ ਅੱਲਾਹ ਅਕਬਰ ਜੈ ਬੰਦੇ ਦੀ ਨਿਗਾਹ ਮੇਰੇ ਪਾਸੇ ਸ਼ੁਕਰੀਆ ਅਦਾ ਕੀਤਾ ਕਰ ਅੱਲਾ ਤੇ ਕੋਈ 14 ਨਸੀਬ ਕੀਤੇ ਮੈਂ ਕੁਮੌਲਾ ਦੀ ਕਸਮ ਹੈ ਮਾਸ਼ਰ ਦੇ ਦਿਨ ਬੰਦੇ ਬੜੇ ਪਰੇਸ਼ਾਨ ਥੇ ਸਨ ਸਵਾ 14 ਦੇ ਮੰਨਣ ਵਾਲਾ ਸਿਰਫ 14 ਦੇ ਮੰਨਣ ਵਾਲੇ ਹਨ ਜਿਹੜੇ ਉੱਥੇ ਮੁਤਮੈਨ ਹੋ ਸਨ ਇੱਕ ਇੱਕ ਮੋੜ ਦੇ ਉੱਤੇ ਤੇਰੀ ਬਖਸ਼ਿਸ਼ ਦਾ ਸਾਮਾਨ ਮੌਜੂਦ ਹੈ ਇੱਕ ਇੱਕ ਮੋੜ ਤੇ ਤੂੰ ਸੋਚ ਨਹੀਂ ਸਕਦਾ ਮੇਰਾ ਮੌਲਾ ਫਰਮਾਇੰਦੇ ਅਗਰ ਮੋਮਿਨ ਕੋ ਪਤਾ ਲੱਗ ਵਣੀ ਜੋ ਮੈਨੂੰ ਦੁੱਖ ਦੇ ਬਦਲੇ ਕੀ ਮਿਲਸੀ ਤਾਂ ਮੋਮਿਨ ਆਪਣੇ ਵਾਸਤੇ ਦੁਆ ਮੰਗਸੀ ਕਿ ਸ਼ਾਲਾ ਸਾਰੀ ਜ਼ਿੰਦਗੀ ਸੁੱਖਾ ਹੀ ਨਾ ਥੀਵਾਂ ਮੇਰਾ ਮੌਲਾ ਫਰਮਾਇੰਦੇ ਅਗਰ ਮੋਮਿਨ ਕੋ ਪਤਾ ਲੱਗੇ ਜੋ ਮੇਰੇ ਦੁੱਖ ਦੇ ਬਦਲੇ ਮੈਂ ਕੋ ਕਿਆ ਮਿਲਦਾ ਪਏ ਤਾਂ ਅਕਸੀ ਮੇਰੇ ਵਜੂਦ ਕੋ ਕੈਂਚੀ ਨਾਲ ਕੱਟੋ
ਇੱਕ ਕੈਂਚੀ ਨਾਲ ਕੱਟਣ ਨੂੰ ਕੁਝ ਮਹਿਸੂਸ ਹੀ ਨਹੀਂ ਸੀ। ਕੋਈ ਸੁਣਦੇ ਪਏ ਹੋ ਜਾਂ ਨਹੀਂ? ਜੈ ਬੰਦੇ ਦੀ ਦੀਦ ਮੇਰੇ ਪਾਸੇ ਤਕਲੀਫ ਦੇ ਬਾਅਦ ਖੁਸ਼ ਹੋਈ। ਦੁਨੀਆਂ 'ਤੇ ਮੈਂ ਤਾਂ ਕੋਈ ਮਿਸਾਲ ਦੇ ਸਕਦਾ, ਇਵੇਂ ਕੱਟ ਲਾ ਦੇਣਾ ਕੋਈ ਸੌਖਾ ਹੈ? ਇਹ ਪੇਟ ਕੱਟ ਦੇਣਾ ਕੋਈ ਸੌਖਾ ਹੈ? ਤੇ ਤੁਸੀਂ ਆਪ ਐਗਰੀ ਨਹੀਂ ਵੀ ਥੀਂਦੇ ਡਾਕਟਰ ਕੋ ਆਦੇ ਕਰ ਆਪਰੇਸ਼ਨ? ਕਿਉਂ ਕਿਉਂ ਖੁਸ਼ ਥੀ ਆਖਣ? ਤੇ ਕੋ ਪਤਾ ਹੀ ਇਹ ਆਦਾ ਪੇ ਕੱਟੀ ਸੀ, ਤੇ ਕੋ ਪਤਾ ਹੀ ਤਕਲੀਫ ਦੇ ਬਾਅਦ ਖੁਸ਼ੀ ਖੁਸ਼ੀ ਹੈ। ਡਾਕਟਰ ਤਕਲੀਫ ਦੇਵੇ ਤਾਂ ਖੁਸ਼ੀ ਤੇ ਉਮੀਦ ਰੱਖਦਾ ਹੈ, ਅਲੀ ਦੇ ਅੱਲਾ ਤੇ ਕਿਉਂ ਯਕੀਨ ਨਾ ਰੱਖਦਾ? ਸੈਯਦਾ ਬੀਬੀ ਰਾਜ਼ੀ, ਬਸ ਜਿਹੜੇ ਚਾਰ ਬੰਦੇ ਬੈਠੇ ਦੁਆ ਕਰ ਛੋੜੀ, ਮੈਂ ਇੰਤਜ਼ਾਰ ਨਹੀਂ ਕਰ। ਸੈਯਦਾ ਬੀਬੀ ਤੁਹਾਡੇ ਤੋਂ ਬਾਕੀ ਗੁਫ਼ਤਗੂ ਜੋ ਪੰਜ ਦਿਹਾੜੇ ਜੋ ਤੁਹਾਡੇ ਨਾਲ ਹੈ ਜੀ, ਤੇ ਪੰਜ ਦਿਹਾੜੇ ਇਨਸ਼ਾਅੱਲਾ ਕੋਸ਼ਿਸ਼ ਕਰੇ ਸੋ ਕਿ ਪੂਰੀ ਪੂਰੀ ਮਜਲਿਸ ਪੜੀ ਵਾਂਗੇ ਤੁਹਾਡੇ ਤੱਕ। ਤਵੱਜੋ ਹੈ ਔਰ ਜਿਤਨੇ ਮੋਮਿਨ ਬੈਠੇ ਹੋ, ਤੁਹਾਡੇ ਹਰ ਅਮਲ ਦੀ ਕੀਮਤ ਹੈ, ਔਰ ਬਿਲ ਖਸੂਸ 14 ਦੇ ਮੰਨਣ ਵਾਲੇ ਜਿਤਨੇ ਬੈਠੇ ਹੋ, ਬਿਲ ਖਸੂਸ ਬੱਚੇ ਜਿਨ੍ਹਾਂ ਦੇ ਵਾਲਦੈਨ ਜ਼ਿੰਦਾ ਹੈ। ਇੱਕ ਮਜਲਿਸ ਵਾਲਦੈਨ 'ਤੇ ਪੜ੍ਹਸਾਂ, ਪੂਰੀ ਮਜਲਿਸ ਪੜ੍ਹਸਾਂ, ਇੱਕ ਮਜਲਿਸ ਅਜ਼ਮਤ ਸਾਦਾਤ ਇਹਤਰਾਮ ਸਾਦਾਤ 'ਤੇ ਪੜ੍ਹਸਾਂ। ਜੇ ਬੰਦੇ ਦੀ ਨਿਗਾਹ ਮੇਰੇ ਪਾਸੇ, ਜਿਹੜੇ ਬੰਦੇ ਸੁਣਦੇ ਪਏ ਹੋ, ਮਾਂ ਦਾ ਸ਼ੁਕਰੀਆ ਅਦਾ ਕਮ ਅਜ਼ ਕਮ ਤੂੰ ਤਾਂ ਢੇਰ ਕੀਤਾ ਕਰ। ਹਰ ਕੋਈ ਕਰੇ, ਮਾਂ ਤੇ ਮਾਂ ਏ, ਮੇਰਾ ਬੋਲਾ ਫਰਮਾਇੰਦੇ ਨੇ, ਭਾਵੇਂ ਕਾਫ਼ਰ ਹੀ ਹੋਵੇ ਮਾਂ ਏ, ਉਹਦਾ ਸ਼ੁਕਰੀਆ ਅਦਾ ਕਰ ਤੇ ਤੁਸਾਂ ਢੇਰ ਕਰੋ। ਹੁਣ ਤੁਸਾਂ ਮੇਰੇ ਕੋਲ ਪੁੱਛੋ ਵੀ ਅਸਾਂ ਢੇਰ ਕਿਉਂ ਕਰੂੰ? ਤੂੰ ਉਹ ਮਾਂ ਦਾ ਸ਼ੁਕਰੀਆ ਅਦਾ ਨਾ ਕਰੇ ਸੀ ਜਿਹੜੀ ਤੇ 14 ਦੇ ਦਰ ਤੇ ਖੜਾ ਗਈ। ਅੱਲਾਹ ਅਕਬਰ, ਕਿਤਨਾ ਸ਼ੁਕਰੀਆ ਅਦਾ ਕਰਨਾ ਯਾਰ। ਇੱਕ ਬੰਦਾ ਸਾਹਿਬ ਕਿ ਤੂੰ ਮੋੜ ਤੂੰ ਇੱਥੇ ਹੀ ਤੱਕ ਘਿਨ ਕੇ ਲਗਾਵੇ, ਇਹ ਪਿਛਲੇ ਮੋੜ ਤੂੰ ਸਭ ਪੱਤੇ ਸਾਂ ਭੁੱਲਦੇ ਨਾ, ਉਵੇਂ ਇਹਤਿਆਤਨ ਕੋਈ ਬੰਦਾ ਨਾਲ ਲਗਾਵੇ ਤੇ ਇੱਥੇ ਹੀ ਆ ਕੇ ਆਖੇ ਇਹ ਖਾਰੇ ਸੀ ਬਾਨੀ ਦਾ ਮਿਹਰਬਾਨੀ ਸੀ, ਉਹਨਾਂ ਦੇ ਸ਼ੁਕਰੀਆ ਅਦਾ ਕਰੇ। ਤੇ ਜੈ ਮਾਂ ਤੇ ਕੁਝ 14 ਦੇ ਦਰ ਤੇ ਖੜੇ, ਉਹ ਅਮਾਂ ਦੇ ਕਿਤਨੇ ਅਹਿਸਾਨ ਨੇ ਬੋਲੋ। ਕੋਸ਼ਿਸ਼ ਕੀਤਾ ਕਰ ਜੀ, ਬਿਸਮਿਲ੍ਲਾ ਮਾਲਿਕ ਥੱਕੂ ਮੈਂ ਇੱਥੇ ਹੀ, ਚਲੋ ਇੱਥੇ ਹੀ ਡੂਬੈਣ ਚ ਸੁਣੇ ਨਾ, ਮੈਂ ਦੁਆ ਮੰਗਦਾ ਪਿਆ ਲਾ ਤੇ ਕੋ ਮਜਲਿਸ ਦਾ ਵਾਸਤੇ, ਕਹਿ ਪੁੱਤਰ ਦੇ ਸਾਹਮਣੇ ਆਉਂਦੀ ਮਾਂ ਕੋ ਮਾਰੇ ਕੋਈ ਨਹੀਂ। ਗਾਲੀ ਕਰਨੀਆਂ ਸੌਖੀਆਂ, ਦੇਖਣਾ ਬਹੁ ਔਖਾ ਸਦਕੇ। ਸਹੀ ਮੈਂ ਨੌਕਰ ਤੁਸਾਂ ਸ਼ਾਇਦ ਗੱਲ ਨਹੀਂ ਸੁਣੀ, ਮਾਂ ਤੇ ਪਿਓ ਚ ਫਰਕ ਹੁੰਦੇ ਨੇ, ਪਿਓ ਨਾਲ ਲੜਾਈਆਂ ਕਿਤਨੀਆਂ ਥੀ ਵੈਂਦੀਆਂ ਤੇ ਪੁੱਤ ਡੇ ਦੇ ਖੜੇ ਹੁੰਦੇ ਨਾ ਰਲ ਹੀ ਵੈਂਦੇ ਨੇ। ਇਵੇਂ ਉਹ ਪੇ ਫਰਮਾਇੰਦੇ ਨੇ ਪਿਓ ਕੋਈ ਕੋਈ ਮਾਰੇ ਤਾਂ ਵਾਤੀ ਬਰਦਾਸ਼ਤ ਨਹੀਂ ਥੀਂਦੀ ਤੇ ਜਿਹਦੀ ਮਾਂ ਕੋ ਮਾਰੇ। ਮੈਂ ਲੱਖ ਵਾਰੀ ਸਦਕੇ ਥੀਵਾਂ ਜੀ, ਬਿਸਮਿਲ੍ਲਾ ਮੈਂ ਲਓ ਕਰ, ਮੈਂ ਲੱਖ ਵਾਰੀ ਆਖਾਂ ਬਾਬਾ, ਲੱਖ ਵਾਰੀ ਆਖਾਂ ਮੈਂ ਸਦਕੇ ਥੀ ਪਵਾਂ। ਜਿਹੜੇ ਬੰਦੇ ਰੋਂਦੇ ਪਏ ਹੋ, ਮੈਂ ਲੱਖ ਵਾਰੀ ਆਖਾਂ ਇਨਸ਼ਾਅੱਲਾ ਦੁਨਿਆਵੀ ਦੁੱਖਾਂ 'ਚ ਕਦੇ ਨਾ ਰੋਵੋ, ਮੇਰੀ ਦੁਆ ਹੀ ਵੇ ਕਬਰ 'ਚ ਨਾ ਰੋਵੋ, ਮਾਸ਼ਰ 'ਚ ਨਾ ਰੋਵੋ। ਸੈਯਦਾ ਬੀਬੀ ਤੁਹਾਡੀ ਹਰ ਜਾਤ ਜ਼ਾਮਿਨ ਬਣੇ ਨਾ ਜੀ, ਬਿਸਮਿਲ੍ਲਾ। ਬਸ ਗੱਲ ਖਤਮ ਬਈ, ਮੈਂ ਸਦਕੇ ਥੀਵਾਂ। ਅੱਛਾ ਚਲੋ ਇੱਕ ਲਫ਼ਜ਼ ਵੀ ਆ, ਇਹੋ ਆਦਾਂ ਚਾਹ ਸਹੀ ਉਸਤਾਦ ਜੀ, ਕਹਿ ਕੋ ਕੋਈ ਬੰਦੇ ਨੂੰ ਲੜ ਪਵੇ ਨਾ, ਕੋਈ ਕਹਿ ਕੋ ਮਰਿੰਦਾ ਪਿਆ ਹੋਵੇ ਤਾਂ ਮਹੱਲੇ ਵਾਲੇ ਭੱਜ ਕੇ ਇਕੱਠੇ ਥੀ ਵੈਂਦੇ ਨੇ, ਉਹਨਾਂ ਕੋ ਛੁੜਾ ਕੇ ਦਿੰਦੇ, ਇਵੇਂ ਹੁੰਦਾ। ਦੋ ਬੰਦੇ ਲੜਨ ਤਾਂ ਉਹਨਾਂ ਕੋ ਸ਼ਹਿਰ ਵਾਲੇ ਛੁੜਾ ਕੇ ਦਿੰਦੇ, ਤੇ ਜਿਹਨਾਂ ਕੋ ਸ਼ਹਿਰ ਮਾਰੇ ਮੈਂ ਤਾਂ ਕੋ ਕਿਤਾਬ ਵਿੱਚ ਦਿਖਾ ਸਕਦਾ, ਅਲੀ ਦੇ ਦਰ ਤੇ ਪੂਰਾ ਸ਼ਹਿਰ ਇਕੱਠਾ ਥੀ ਤੇ ਸਿਰਫ ਇਕੱਠੇ ਨਹੀਂ ਥੇ ਬਾਬਾ, ਭਾ ਲਾ ਦਿੱਤੀ ਨੇ ਦਰਵਾਜ਼ਾ ਢਹਿ ਪਿਆ। ਇੱਥੇ ਹੀ ਡੂਵੇਣ ਸੁਣੋ ਬਈ, ਦਰਵਾਜ਼ਾ ਢਹਿ ਪਿਆ, ਜਿਹੜੇ ਰੋਂਦੇ ਪਏ ਉਹ ਕਿੱਥਾਂ ਡੱਠਾ, ਚੁੱਪ ਜੋ ਕਰ ਗਏ ਹੋ। ਇਹ ਗੱਲ ਹੀ ਮੈਂ ਦੱਸਾਂ, ਤੁਸੀਂ ਜੋ ਆਦੇ ਵੇ ਇਸ਼ਾਰਾ ਕਰੋ, ਮੈਂ ਤਾਂ ਇਸ਼ਾਰਾ ਕਰ ਗਿਆ। ਇਹ ਜਿਹੜੇ ਆਦੇ ਨਾ ਕਈ ਪੜ੍ਹਨ ਵਾਲੇ, ਇਹ ਜ਼ਾਕਰੀ ਨਹੀਂ, ਇਹ ਤਾਰੀਖ ਹੈ। ਉਹ ਖੁਦਾ ਦਾ ਬੰਦਾ, ਉਹ ਤਾਰੀਖ ਜ਼ਾਕਰੀ ਹੁੰਦੀ ਹੈ, ਇਹ ਨਹੀਂ ਹੁੰਦਾ ਬਈ ਤਾਰੀਖ ਬਹੀਏ ਤੇ ਜ਼ਾਕਰੀ ਬਹੀਏ।
اے زاکری ہے جڑی میں تاریخ کو بدل کے زاکری چھ پڑھتا کھڑا میں آکھے دروازہ ڈھائے پیا اگلی گل جڑی پڑھتا کھڑا اے میں تو کو ہولے ہولے ڈسیں دا کھڑا ڈریکٹ میں نہیں ڈسا اے والا تھوڑے کول پوچھاں وات میں ڈسے ساں وات پوچھ ساں وات تاں ڈسے ساں جو کہندے تے ڈٹھا میرے محترم فرمائندے پین صرف اون کو پتہ ہے جیندے اتے دروازہ ڈٹھا ہے جہیں بندے دید میرے پاس سے جھولیاں ودھاو پہ انتظار مقامہ میں جی بسم اللہ میں لکھواری آکھاں دروازہ ڈٹھا ہے میں کو مولا دی قسم ہے قبلہ سائیں ہر بندہ میرے مولا علی کو سڑین دے اسا سڑین دے ہیں اوکھے ویلے سڑین دے ہیں ہر ویلے سڑین دے ہیں پنجہ بارہ چوڑہ دا واسطہ اللہ کو دین دے ہیں ایمیں ہوں دے منگ دے ہیں نا تی میرا مولا علی عام ہستی نہیں وہ ہستی جہندے کل نبی ہی منگے جہندے بغیر نبیان دا گزارا کوئی نہیں میں کو مولا دے پاک ممبر دی قسم ہے جائیں سڑے میرا مولا علی گی ہے تی جی میں حسین دی اممہ سڑے نا بی بی آدھی ہے یا علی میری مک گئی ہے بی بی آدھی ہے جلدی میرا محسن مر گئی بی بی آدھی ہے نہ کوئی میری بین نہ کوئی میرا بھرا ہے بی بی آدھی ہے میرے پیکے مک گئے دروازہ ہٹا وڑا لکوئی لئی جی بابا میں نوکر میں لکھواری آگا بی بی آدھی ہے جلدی میری مک گئی ہے جی بابا میں نوکر میں لکھواری آگا اچھا بابا میں نوکر غیر انتالے ہوں جڑے بندے رون دے پہو بی بی سڑ مارے میرے مولا علی نہیں آئے ہونی تھا ہی میرے کل پچھو تا سائی کیوں نہیں آئے میرے مولا علی جڑا نبی آن دا ناصرے حسین دی اممہ سڑے تے کیوں نہیں گئے جڑا بی بی دروازے تو باہر آئیے بی بی ویڑے چڑے کیا دیئے دیوں میں آئے مان میرا بخت کن گئے جی بسم اللہ میں نوکر جڑے میرے دے دے بیٹھے ہو دیا دی علی کم مسجد گھن گئے جی بابا میں نوکر چلو بھئی دعا پی منگنا اللہ تکو مجلس دوازتا ہے شالہ کہیں دی دھیت دکھنا ویلے دعا منگی کرو گر دیاں تے دکھاں اے انشاءاللہ پے کے وسدے ہوئے جدہ بی بی تے دروازہ ڈٹھے پے کے تا موک گئے آئین بی بی آدھی ہے جلدی کر دیوں میں آئے من میں کو بابے دا لباس چاڑے بابے دا لباس ابا کبا پاتی ہے او میرے وطن علیہوں علی زمین حلیے جدہ حسین دی اما پیو دی پاک بنڈی شروع کی تھی ہے بی بی مسجد دروازے تیا کیا دیا حیاء کرو میں محمد بڑھ کے آئی ہیں بی بی یاد یہ میرے علی کو چھوڑا میری ادھیاں پیانوں لیئے بی بی یاد یہ میرے جی میں لکھواری آواز یاد یہ میرے علی کو چھوڑا میری ادھیاں پیانوں لیئے آوازیں دیا میرا غریب حسین پیار لے اچھا بابا میں نوکر میں لکھواری آکھا اتھائی مکہندہ پیاں ہکو بین اے بات تفصیل الخمسے پوری مجلس پر جاں جڑے بندے روندے پہو حسین دی اممہ آخری ٹائم یا گل مولا علی کو کیتی یا گل قبر چباب نالی کیتی ہے یا گل معاشر دے میدانی چی میری سین کرے زی رو کیا دیا یا علی میرے تے دکھ اتنے آئیں جو میں ڈاس نہ سکتی آدھی تیری میں